राउंड का पहला सवाल कुछ आ रहा दिमाग कुछ नहीं आ रहा दिमाग वेरी गुड तेज से दे नाली 5 पॉइंट रोहित तो सवाल शुरू करते ना किताबों वाले इजी देखो मैं इजी जवाब जमा नहीं देता इजी जवाब का देने ओके कुछ औखा पूछो तनिया तो देख ही नहीं रहा इनू दे दो पॉइंट इनू चल नहीं नहीं फेयरली खेलना आपा स्वागत है जवाब देने एक्स्ट्रा ऑर्डिनरी जो पहुंचे ने ओ ने जी फुल मून दी स्टार कास्ट तीरज कुमार एंड सिमरन सो प्लीज वेलकम तीरज कुमार एंड सिमरन सत श्री अकाल जी सत श्री अकाल जी की हाल चाल ने तुहाडे जी दसो बहुत वधिया जी फुल मून दे चारे पासे चर्चे हो रहे ने चौपाल ते रिलीज हो चुकी है ते तुहानू किवें दी फीलिंग आ रही है लाइक एक्साइटेड हो या नहीं नहीं बहुत ज़्यादा एक्साइटेड मैं तो ज़्यादा एक्साइटेड है क्योंकि पहली फिल्म आ जी मेरे प्रोडक्शन हाउस की ओह वाओ बहुत बहुत मुबारक थैंक यू तो उसका नाम ही मैं रखा इम्पॉसिबल फिल्म स्टूडियो जिहड़ियां फिल्मां साडे नहीं बनदियां साडी कोशिश आ कि असीं उदां दी फिल्म बनाईए क्या बात है जी तो असीं इह मूवी नूं लैके भी बहुत ज़्यादा एक्साइटेड हाँ सिमरन तुसीं की फील कर रहे हो इस मूवी नूं लैके एक्साइटिड तो डेफिनेटली हैगी हाँ बट थोड़ी नर्वस भी हैगी हाँ कि रिस्पोंस होएगा बहुत मेहनत की है सारिया ने तो होपफुली सारिया बहुत वधिया लगेगी फिल्म बिल्कुल वधिया लगेगी इम्पॉसिबल फिल्म स्टूडियोज वालों जो आ रही है तो बिल्कुल ऑल द बेस्ट पर उस तो पहला ऑल द बेस्ट इस गेम के लिए क्योंकि देखो मूवी दे विच तां जो तुहाडे करैक्टर हैगे ही ने तुसीं फैमिली मैंबर हो बट इत्थे तुसीं एक दूसरे दे खिलाफ लड़ना है सारी लड़ाई इस बजर नूं लैके होण वाली है कि कौन सब तो पहला बजर दबदा है ते सरप्राइजिंग गिफ्ट हैम्पर जितदा गिफ्ट की है ओ बहुत अच्छा अच्छा फिर सरप्राइज नूं थोड़ा सैक्रिफाइस हां ओके ओके ठीक है मैं जीत जाना रेडी हो फिर हां जी रेडी जी चलो जी मैं थोड़ा दोहा नो रिक्वेस्ट कर रही कि तुसी अपनी पोजीशन ले लो साडी लाल महाराज जी दे सामने आ जाओ ते हुण सब तो पहला मैं तुहानू इस शो दा फॉर्मेट समझा दिंदी आ जी इस शो दा फॉर्मेट की आ इस शो दे विच तुहानू टोटल 20 सवाल पूछे जाणगे पहले 8 सवाल 5 पॉइंट्स लई दूसरे 8 सवाल 10 पॉइंट्स लई ते अखीरले 4 सवाल 20 पॉइंट्स लई होणगे ठीक है जी ओके जी ते हुण शो दे रूल इस ओदे सिंपल जे सिद्धे साधे चार रूल ने सवाल थोड़े सिद्धे पुछो क्योंकि मैं तो पेपर भी जो दिंदा सी स्कूल च उदों भी नहीं कदे मैनूं सवाल आए कि उत्थों ना पुछ लो ओदा तां रिजल्ट भी बाली लेट आउंदा सी ना ओदी तैयारी भी खिच के करनी पैंदी इत्थे तुहानूं नाल दी नाल रिजल्ट दवांगे सही है सही है सही ते जितण वाले नूं इनाम भी दवांगे क्या बात ते हुण मैं शो दे रूल समझा दिंदी आ शो दा पहला रूल है आंसर देण लई बजर दबणा जरूरी है डन दूसरा रूल जिहड़ा पहला बजर दबेगा पहला जवाब देण दा मौका भी उहनूं मिलेगा शो दा तीसरा रूल शो च सिर्फ दो ही मौके दिते जाणगे पहला बजर दबण वाले नूं ते सेकंड ते बजर दबण लाइफलाइन कोई नो लाइफलाइन ओके शो दा लास्ट रूल ते चौथा रूल मेरा सवाल खत्म होने तो पहला जे किसी ने बजर दबिया तो उस टाइम वो सवाल चो आउट हो जाएगा इसलिए मेरा सवाल सुनना जरूरी है तुम्हें सुनना जरूरी है यस चलो ते तुहानू सवालों के नाल नाल ऑप्शनस भी मिलणगे इसलिए तुसी आराम नाल चुन सकते हो बजर दबण तो बाद वेट कर सकते हो कि हाँ केड़ा जवाब देना जा ठीक है जी शुरू करिए गेम यस ते तुहाडा पहला जिहड़ा राउंड है वह है नॉन फिल्मी राउंड ते इस राउंड का पहला सवाल ये रहा बैंकिंग सैक्टर दे विच यूज होने वाली टर्म FD की फुल फॉर्म की है हाँ जी तुहाडे ऑप्शनस ने फाइनल डिपोजिट फिक्सड डिपोजिट या फ्रंट डिपोजिट बहुत सोहनी शुरुआत की जा चुके वेरी गुड अगला सवाल इंग्लिश अल्फाबेट का सेवंथ लैटर केड़ा ऑप्शन्स ने सवाल रिपीट करा इंग्लिश अल्फाबैट जिहड़े हैगे ने ABCD ओदा सेवंथ लैटर केड़ा है
ਪਹਿਲਾਂ ਬਸ ਰਹਿਣਾ ਨਹੀਂ ਦੱਬਿਆ ਸੈਕਿੰਡ ਸੀ ਤੁਸੀਂ ਤੁਹਾਡੇ ਆਪਸ਼ਨਸ ਰਹੇ ਐਨ ਐਚ ਜਾਂ ਜੀ ਜੀ ਕੀ ਬਾਤ ਹੈ ਵੈਰੀ ਗੁੱਡ ਫੇਰ ਤਾਂ ਸਹੀ ਬਰਾਬਰ ਜੇ ਜੈਸੇ ਬਰਾਬਰ ਦੇਖੋ ਬਗਰ ਬਰਾਬਰ ਜੇ ਬੱਜਿਆ ਸੀ ਹਨਾ ਨਹੀਂ ਹਲਕਾ ਅੱਧਾ ਪੁਆਇੰਟ ਮਿਲ ਤੁਸੀਂ ਜਵਾਬ ਨਹੀਂ ਦਿੱਤਾ ਚਲੋ ਚਲੋ ਤੀਸਰਾ ਸਵਾਲ ਐਨ ਐਚ ਕਿਸ ਦਾ ਮਤਲਬ ਹੈ ਬਹੁਤ ਜ਼ਿਆਦਾ ਗੁੱਸਾ ਹੋਣਾ ਤੁਹਾਡੇ ਆਪਸ਼ਨਸ ਹੋ ਗਏ ਨਾ ਚਲੋ ਤੁਹਾਡੇ ਆਪਸ਼ਨਸ ਨੇ ਸਿਰ ਫੇਰਨਾ ਸੱਪ ਸੁੰਘ ਜਾਣਾ ਜਾਂ ਸੱਤੀ ਕੱਪੜੇ ਅੱਗ ਲੱਗਣਾ ਹਾਂਜੀ ਸੱਤੀ ਕੱਪੜੀ ਅੱਗ ਲੱਗਣੀ ਵੈਰੀ ਗੁੱਡ ਆ ਪੁੱਛੋ ਜੀ ਸਵਾਲ ਪੁੱਛੋ ਲੈ ਗਏ ਨੇ ਇਹ ਤਾਂ ਮੈਨੂੰ ਸੀਗਾ ਹਾਂ ਕਿ ਤੁਸੀਂ ਹੀ ਦੋਗੇ ਚੌਥਾ ਸਵਾਲ ਇੰਡੀਆ ਹੁਣ ਤੱਕ ODI ਯਾਨੀ ਕਿ ਵਨ ਡੇ ਇੰਟਰਨੈਸ਼ਨਲ ਵਰਲਡ ਕੱਪ ਦੇ ਫਾਈਨਲ 'ਚ ਕਿੰਨੇ ਵਾਰ ਪਹੁੰਚ ਚੁੱਕਿਆ ਹੈ ਅਤੇ ਤੁਹਾਡੇ ਆਪਸ਼ਨਸ ਨੇ ਤਿੰਨ ਵਾਰ ਚਾਰ ਵਾਰ ਜਾਂ ਪੰਜ ਵਾਰ ਹਾਂਜੀ ਤਿੰਨ ਵਾਰ ਗਲਤ ਜਵਾਬ ਹਾਂਜੀ ਚਾਰ ਲੈ ਪੰਜ ਵਾਰ ਸਹੀ ਜਵਾਬ ਬਿਲਕੁਲ ਸਹੀ ਜਵਾਬ ਤੇ ਪੰਜ ਵਾਰ ਹਾਂਜੀ ਨਹੀਂ ਚਾਰ ਅੱਛਾ ਚਾਰ ਵਾਰ ਤੇ ਚਾਰ ਤੇ ਹੈ ਕਿ ਸੀਗਾ ਜਿਹੜਾ ਹੁਣ ਤਿੰਨ ਵਾਰ ਐਂਟਰ ਹੋਇਆ ਦੋ ਵਾਰ ਜਿੱਤਿਆ ਤੇ ਵੈਰੀ ਗੁੱਡ ਇਸੇ ਨਾਲ ਪੰਜ ਪੁਆਇੰਟ ਹੋਰ ਲੈ ਕੇ ਜਾ ਚੁੱਕੇ ਨੇ ਤੇ ਇਹ ਰਿਹਾ ਤੁਹਾਡਾ ਫਿਫਥ ਸਵਾਲ ਸਕਰੀਨ ਤੇ ਇੱਥੇ ਤੁਹਾਨੂੰ ਇੱਕ ਕਲਰ ਦਿਖਾਇਆ ਜਾਊਗਾ ਤੁਸੀਂ ਉਸ ਕਲਰ ਦੇ ਪੰਜ ਨੈਚੁਰਲ ਆਬਜੈਕਟ ਦੱਸਣੇ ਨੇ ਬਟ ਇਹ ਆਬਜੈਕਟ ਦੱਸਣ ਲਈ ਤੁਹਾਨੂੰ ਸਿਰਫ 30 ਸੈਕਿੰਡ ਦਾ ਟਾਈਮ ਮਿਲੂਗਾ ਤੇ ਸਿਰਫ ਇੱਕ ਹੀ ਜਣਾ ਜਵਾਬ ਦੇ ਸਕਦਾ ਜਿਹੜਾ ਪਹਿਲਾਂ ਬਚਾ ਸਕੇ ਠੀਕ ਹੈ ਜੀ ਰੈਡੀ ਹੋ ਰੈਡੀ ਮੈਂ ਟਾਈਮਰ ਵੀ ਰੈਡੀ ਕਰ ਲਾਂ ਨਾਲ ਨਾਲ ਤੇ ਇਹ ਰਿਹਾ ਤੁਹਾਡਾ ਕਲਰ ਯੈਲੋ ਹਾਂਜੀ ਬਜ਼ਰ ਦੱਬੋ ਤੁਸੀਂ ਸੋਚਣਾ ਨਹੀਂ ਪਹਿਲਾਂ ਹਾਂਜੀ ਸਟਾਰਟ ਹੋ ਚੁੱਕਿਆ ਯੈਲੋ ਕੀ ਦੱਸਣਾ ਨੈਚੁਰਲ ਕੁਦਰਤੀ ਚੀਜ਼ਾਂ ਕੁਦਰਤੀ ਇੱਕ ਯੈਲੋ ਸਰੋਂ ਦੇ ਫੁੱਲ ਵੈਰੀ ਗੁੱਡ ਹਾਂਜੀ ਤੇ ਆਪਣਾ ਪਪੀਤਾ ਯੈਲੋ ਬਿਲਕੁਲ ਸਹੀ ਤੇ ਯੈਲੋ ਹੋਰ ਕੀ ਹੁੰਦਾ ਯੈਲੋ ਆਪਣਾ ਗੰਨੇ ਦਾ ਕਲਰ ਯੈਲੋ ਹੁੰਦਾ ਹਾਂਜੀ ਤੇ ਚੌਥਾ ਸੂਰਜਮੁਖੀ ਦਾ ਫੁੱਲ ਯੈਲੋ ਸਹੀ ਤੇ ਪੰਜਵਾਂ ਯੈਲੋ ਯੈਲੋ ਡਾਈਟ ਚ ਖਾਣੇ ਆ ਕਿੰਨੇ ਜਣੇ ਡਾਈਟ ਚ ਕੀ ਖਾਣੇ ਆ ਔਰੇਂਜ ਹਾਰ ਗਿਆ ਲੈਮਨ ਹਾਂ ਔਰੇਂਜ ਵੀ ਲਾਸਟ ਵਾਲਾ ਰਹਿ ਗਿਆ ਤੁਹਾਡਾ ਔਰੇਂਜ ਵੀ ਤਾਂ ਯੈਲੋ ਹੁੰਦਾ ਬਨਾਨਾ ਡਾਈਟ ਚ ਖਾਣੇ ਲੈਮਨ ਅੱਛਾ ਡਾਈਟ ਵਿੱਚ ਔਰੇਂਜ ਔਰੇਂਜ ਹੁੰਦਾ ਯੈਲੋ ਥੋੜਾ ਅੱਛਾ ਨਹੀਂ ਔਰੇਂਜ ਦਾ ਔਰੇਂਜ ਦਾ ਯੈਲੋ ਔਰੇਂਜ ਔਰੇਂਜ ਹੁੰਦਾ ਨਹੀਂ ਦੇਖੋ ਔਰੇਂਜ ਜਦੋਂ ਸ਼ੁਰੂ ਹੁੰਦਾ ਕਰਦਾ ਨਹੀਂ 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 ਅਗਲਾ ਸਵਾਲ ਇੱਕ ਤੋਂ ਸੌ ਤੱਕ ਦੀ ਕਾਊਂਟਿੰਗ ਦੇ ਵਿੱਚ ਤਿੰਨ ਕਿੰਨੇ ਵਾਰ ਆਉਂਦਾ ਯਾਨੀ ਥ੍ਰੀ ਕਿੰਨੇ ਵਾਰ ਆਉਂਦਾ ਤੁਹਾਡੇ ਆਪਸ਼ਨਸ ਨੇ 19 ਵਾਰ 20 ਵਾਰ ਜਾਂ 21 ਵਾਰ ਹਾਂਜੀ ਕੀ ਵਾਰ ਗਲਤ ਜਵਾਬ 19 ਵਾਰ ਨਹੀਂ ਤੁਸੀਂ ਦੁਬਾਰੇ ਨਹੀਂ ਦੱਸ ਸਕਦੇ ਹਾਂਜੀ ਅੱਲਾ ਪਿੱਛੇ ਰਹਿ ਕੇ ਗਿਆ ਆਨਸਰ ਆ ਦੱਸ ਦੋ 19 ਪੱਕਾ ਹਾਂ ਗਲਤ ਜਵਾਬ 20 ਵਾਰ 20 ਵਾਰ ਬੋਲਿਆ ਸੀ ਤੁਸੀਂ ਹਾਂਜੀ ਹਾਂ 19 ਵੀ 21 ਅੱਛਾ ਹਾਂ ਤੇ ਦੋਹਾਂ ਦੇ ਗਲਤ ਜਵਾਬ ਦੇ ਨਾਲ ਇਹ ਪੁਆਇੰਟਸ ਕਿਸੇ ਨੂੰ ਨਹੀਂ ਮਿਲਣਗੇ ਮੈਥਸ ਵੈਸੀ ਨਹੀਂ ਅੱਛੀ ਮੇਰੀ ਮੇਰੀ ਤਾਂ ਜਮਾ ਨਹੀਂ ਅੱਛੀ ਪਰ ਉਹ ਤਾਂ ਆਪਸ਼ਨ ਦੇ ਰਹੇ ਆ ਆਪਾਂ ਈਜ਼ੀ ਕਰਨ ਦੇ ਲਈ ਇਹ ਰਿਹਾ 7th ਸਵਾਲ ਇਸ ਰਾਊਂਡ ਦਾ ਇਹਨਾਂ ਵਿੱਚੋਂ ਕਿਹੜਾ ਫਰੂਟ ਹੈ ਜੋ ਪਾਣੀ 'ਚ ਡੁੱਬਦਾ ਨਹੀਂ ਹੈ ਮਤਲਬ ਪਾਣੀ ਦੇ ਉੱਪਰ ਤੈਰਦਾ ਰਹਿੰਦਾ ਰਹਿੰਦਾ ਤੇ ਤੁਹਾਡੇ ਆਪਸ਼ਨਸ ਨੇ ਐਪਲ ਮੈਂਗੋ ਜਾਂ ਐਵਾਕਾਡੋ ਹਾਂਜੀ ਐਵਾਕਾਡੋ ਗਲਤ ਜਵਾਬ ਹਾਂਜੀ ਕਹਿਣ ਤੇ ਮੈਂ ਵੀ ਉਹੀ ਲੱਗੀ ਸੀ ਐਪਲ ਗਲਤ ਜਵਾਬ ਸਹੀ ਜਵਾਬ ਵੈਰੀ ਗੁੱਡ 5 ਪੁਆਇੰਟਸ ਚਲੋ ਐਵਾਕਾਡੋ ਤੇ ਅੜ ਗਏ ਸੀ ਐਵਾਕਾਡੋ ਡੁੱਬਦਾ ਨਹੀਂ ਉਹ ਡੁੱਬ ਜਾਂਦਾ ਐਵਾਕਾਡੋ ਅੱਛਾ ਪਹਿਲਾਂ ਦਿਖਾਓ ਡੁੱਬਦਾ ਮੈਂ ਲੱਗਦਾ ਡੁੱਬਦਾ ਨਹੀਂ ਐਪਲ ਤੈਰਦਾ ਰਹਿੰਦਾ ਓਕੇ ਵੈਰੀ ਗੁੱਡ ਸੀ ਗਲਤ ਜਵਾਬ ਦਿੱਤਾ ਮੈਨੂੰ ਪੁਆਇੰਟ ਮਿਲ ਗਿਆ ਵੈਰੀ ਗੁੱਡ ਆਈ ਇਜ਼ੀ ਹੋ ਜਾਂਦਾ ਅੱਧਾ ਤਾਂ ਸਹੀ ਗੱਲ ਪਹਿਲਾਂ ਨਹੀਂ ਗੱਲ ਠੀਕ ਹੈ ਦੋ ਰਹਿ ਗਏ ਉਹਦੇ ਚੋਂ ਇੱਕ ਅੱਧਾ ਤਾਂ ਸਹੀ ਹੋ ਗਿਆ ਦੋ ਚੋਂ ਇੱਕ ਦੱਸਣਾ ਹੁੰਦਾ ਤੇ ਅੱਧੇ ਪੁਆਇੰਟ ਬਾਹਰ ਚੱਪਾ ਨਾ ਉਹ ਵੰਡ ਲਾਂਗੇ ਵੰਡ ਲਿਓ ਹਾਂ ਚਲੋ ਜੀ ਇਹ ਰਿਹਾ ਇਸ ਰਾਊਂਡ ਦਾ ਅਖੀਰਲਾ ਸਵਾਲ ਫੇਰ ਤੋਂ ਸਕਰੀਨ ਤੇ ਇੱਥੇ ਤੁਹਾਨੂੰ ਇੱਕ ਡਿਸ਼ ਦਿਖਾਈ ਜਾਊਗੀ ਤੇ ਤੁਸੀਂ ਉਸ ਡਿਸ਼ ਦੇ 5 ਇਨਗਰੀਡੀਐਂਟ ਦੱਸਣੇ ਨੇ 30 ਸੈਕਿੰਡ ਦੇ ਵਿੱਚ ਸਿਰਫ ਇੱਕ ਜਣੇ ਨੂੰ ਹੀ ਮੌਕਾ ਮਿਲੇਗਾ ਸੇਮ ਤੇ ਉਹ ਡਿਸ਼ ਹੈ ਹਾਂਜੀ ਬਜ਼ਰ ਦੱਬੋ ਤੁਸੀਂ ਦੱਬਿਆ ਹਾਂਜੀ ਭੇਲਪੁਰੀ ਸੇਬ ਅਨਾਰ
ਸੇਬ ਕਿੱਥੇ ਹੈ ਸੇਬ ਉਹ ਸੇਬ ਕਹਿੰਦੇ ਉਹਨੂੰ ਪਤਲੇ ਹਾਂਜੀ ਹਾਂਜੀ ਸੇਬ ਅਨਾਰ ਟਮਾਟਰ ਪਿਆਜ਼ ਆ ਪਾਪੜੀ ਜੀ ਮੂੰਗਫਲੀ ਇੱਕ ਮੈਂ ਦੱਸਾਂ ਸਾਰੇ ਦਿਨ ਮੈਂ ਦੱਸਦੇ ਕਿੰਨੇ ਇੱਕ ਯਾਰ ਮੈਂ ਦੱਸਦੇ ਪਏ ਆ ਸਾਰੇ ਤੁਸੀਂ ਦੱਸੋ ਤੁਸੀਂ ਕਿਹੜਾ ਹਰਾ ਧਨੀਆ ਦੱਸਦੇ ਨਾ ਦੇਖ ਮੈਂ ਦੱਸਦੇ ਸਾਰੇ ਨਹੀਂ ਵੈਰੀ ਗੁੱਡ 5 ਪੁਆਇੰਟਸ ਲੈ ਚੁੱਕੇ ਹੋ ਵੈਰੀ ਗੁੱਡ ਦੇਖੋ ਕਿੰਨਾ ਈਜ਼ੀ ਰੱਖਿਆ ਸਾਰੀਆਂ ਚੀਜ਼ਾਂ ਨਾ ਉੱਤੇ ਹੀ ਪਈਆਂ ਨੇ ਈਜ਼ੀ ਦੇਖੋ ਮੈਂ ਈਜ਼ੀ ਜਵਾਬ ਜਮਾ ਨਹੀਂ ਦਿੰਦਾ ਈਜ਼ੀ ਜਵਾਬ ਕਾ ਦਿੰਦੇ ਹੋ ਧਨੀਆ ਤਾਂ ਦੇਖ ਔਕਾ ਪੁੱਛੋ ਧਨੀਆ ਤਾਂ ਦੇਖ ਹੀ ਨਹੀਂ ਰਿਹਾ ਤੇ ਇਸੇ ਦੇ ਨਾਲ ਹੀ ਇਹ ਰਾਊਂਡ ਖਤਮ ਹੁੰਦਾ ਹੈ ਤੇ ਇਸ ਰਾਊਂਡ ਦੇ ਪੁਆਇੰਟਸ ਦੱਸਣ ਤੋਂ ਪਹਿਲਾਂ ਤੁਹਾਡੇ ਨਾਲ ਕੁਝ ਗੱਲਾਂ ਹੋ ਜਾਣ ਅੱਛਾ ਅਜੇ ਨਹੀਂ ਦੱਸਣੇ ਪੁਆਇੰਟ ਬਈ ਅੱਛਾ ਤੁਸੀਂ ਬੇਸਿਕਲੀ ਬੰਬੇ ਤੋਂ ਬਿਲੋਂਗ ਕਰਦੇ ਹੋ ਨਾ ਤੇ ਬੰਬੇ ਇੰਡਸਟਰੀ ਤੇ ਪੰਜਾਬੀ ਇੰਡਸਟਰੀ 'ਚ ਤੁਹਾਨੂੰ ਸਭ ਤੋਂ ਵੱਡਾ ਫਰਕ ਕੀ ਲੱਗਦਾ ਲਾਈਕ ਇੱਥੇ ਜਦੋਂ ਤੁਸੀਂ ਆ ਕੇ ਪ੍ਰੋਜੈਕਟ ਕੀਤਾ ਸਭ ਤੋਂ ਵੱਡਾ ਡਿਫਰੈਂਸ ਕੀ ਲੱਗਦਾ ਤੁਹਾਨੂੰ ਡਿਫਰੈਂਸ ਤਾਂ ਹੈਗਾ ਬਹੁਤ ਮੈਨੂੰ ਤਾਂ ਲੱਗਿਆ ਹੀ ਪਰ ਮੇਰਾ ਮੈਨੂੰ ਇਹ ਟੀਮ ਜਿਹੜੀ ਨਾ ਮੈਨੂੰ ਬਹੁਤ ਵਧੀਆ ਮਿਲੀ ਮੈਨੂੰ ਨਹੀਂ ਪਤਾ ਹੁਣ ਬਾਕੀ ਕਿਵੇਂ ਕੰਮ ਕਰਦੇ ਬਟ ਇਹ ਟੀਮ ਜਿਹੜੀ ਹੈ ਬਹੁਤ ਵਧੀਆ ਮੈਂ ਬਹੁਤ ਕੰਫਰਟੇਬਲ ਸੀਗੀ ਅਤੇ ਮੈਨੂੰ ਲੱਗਦਾ ਮੇਰਾ ਅੱਜ ਤੱਕ ਦਾ ਇਹ ਬੈਸਟ ਸਭ ਤੋਂ ਬੈਸਟ ਫੇਵਰੇਟ ਪ੍ਰੋਜੈਕਟ ਕੀ ਬਾਤ ਹੈ ਅਤੇ ਤੁਹਾਡੀ ਅਦਾਕਾਰੀ ਵੀ ਕਾਫੀ ਬਾਕਮਾਲ ਹੈ ਜੋ ਕਰੈਕਟਰ ਤੁਸੀਂ ਪਲੇ ਕੀਤਾ ਬਹੁਤ ਡਾਰਕ ਜਾ ਹੈ ਨਾ ਥੀਮ ਹੈ ਬੇਸਿਕਲੀ ਮੂਵੀ ਦਾ ਅਤੇ ਕਾਫੀ ਅੱਛਾ ਲੱਗਿਆ ਤੁਹਾਨੂੰ ਦੇਖ ਕੇ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਸੋਹਣਾ ਕੰਮ ਕਰ ਰਹੇ ਹੋ ਤੁਸੀਂ ਧੀਰਜ ਜੀ ਤੁਸੀਂ ਜਦੋਂ ਆ ਪ੍ਰੋਡਕਸ਼ਨ ਹਾਊਸ ਖੋਲਿਆ ਹੈ ਨਾ ਜੀ ਜੀ ਇਹਦਾ ਫਸਟ ਥਾਟ ਤੁਹਾਨੂੰ ਕਿਵੇਂ ਆ ਕਿ ਖੁਦ ਦਾ ਮੈਂ ਹੈ ਨਾ ਕੁਛ ਪ੍ਰੋਡਕਸ਼ਨ ਹਾਊਸ ਓਪਨ ਕਰਾਂ ਪਹਿਲਾਂ ਉਹ ਕਿਹੜਾ ਸਟੈਪ ਸੀ ਜਿਹਨੇ ਤੁਹਾਨੂੰ ਇਹ ਦੇ ਲਈ ਮੋਟੀਵੇਟ ਮੈਂ ਇੱਕ ਫਿਲਮ ਕਰ ਰਿਹਾ ਸੀ ਮੈਂ ਚਲੋ ਉਹਦਾ ਨਾਮ ਨਹੀਂ ਲਊਂਗਾ ਹਾਂਜੀ ਤਾਂ ਕਾਫੀ ਫਿਲਮਾਂ ਦੇ ਸੈੱਟ 'ਤੇ ਨਾ ਮੈਂ ਬਹੁਤ ਸਾਰੀਆਂ ਚੀਜ਼ਾਂ ਅਬਜ਼ਰਵ ਕਰਦਾ ਹੁੰਦਾ ਕਿ ਕਿੱਥੇ ਕਮੀ ਰਹਿ ਜਾਂਦੀ ਆ ਸਾਡੀ ਇੰਡਸਟਰੀ ਦੇ ਵਿੱਚ ਜਾਂ ਅਸੀਂ ਕਿੱਥੇ ਪ੍ਰੋਫੈਸ਼ਨਲਿਜ਼ਮ ਨਹੀਂ ਰੱਖਦੇ ਜਾਂ ਟਾਈਮ ਦੀ ਅਹਿਮੀਅਤ ਨਹੀਂ ਰੱਖਦੇ ਸਾਡਾ ਕੋਈ ਬੈਡ ਐਕਸਪੀਰੀਅੰਸ ਸੀ ਮੈਂ ਅਤੇ ਜੀਤ ਅਸੀਂ ਗੱਡੀ 'ਚ ਆ ਰਹੇ ਸੀ ਅਤੇ ਅਸੀਂ ਬਹੁਤ ਖਿਜੇ ਹੋਏ ਸੀ ਅਤੇ ਮੈਂ ਜੀਤ ਨੂੰ ਕਿਹਾ ਮੈਂ ਕਿਹਾ ਯਾਰ ਆਪਾਂ ਪ੍ਰੋਡਕਸ਼ਨ ਹਾਊਸ ਨਾ ਰਜਿਸਟਰ ਕਰਵਾਈਏ ਵੀ ਉਹਦਾ ਪ੍ਰੋਸੈਸ ਪੁੱਛ ਕੀ ਹੁੰਦਾ ਮੈਂ ਕਿਹਾ ਆਪਾਂ ਆਪ ਫਿਲਮ ਬਣਾਵਾਂਗੇ ਕਹਿੰਦਾ ਵੀਰੇ ਠੀਕ ਆ ਅਗਲੇ ਦਿਨ ਅਸੀਂ ਉਹ ਚੀਜ਼ ਸਰਚ ਕਰਨੀ ਸ਼ੁਰੂ ਕਰਤੀ ਫਿਰ ਅਸੀਂ ਰਜਿਸਟਰ ਕਰਾਇਆ ਔਰ ਇਹ ਜਿਹੜਾ ਨਾਮ ਆ ਇਹ ਜਗਜੀਤ ਨੇ ਨਾਮ ਦਿੱਤਾ ਸੀ ਅਸੀਂ ਚਾਹ ਪੀ ਰਹੇ ਸੀ ਅਸੀਂ ਨਾਮ ਸਰਚ ਕਰ ਰਹੇ ਸੀ ਵੀ ਕੀ ਨਾਮ ਰੱਖੀਏ ਪ੍ਰੋਡਕਸ਼ਨ ਹਾਊਸ ਦਾ ਤਾਂ ਫਿਰ ਜਗਜੀਤ ਨੇ ਕਿਹਾ ਕਿ ਇੰਪੋਸੀਬਲ ਫਿਲਮ ਸਟੂਡੀਓ ਫੱਕ ਨਹੀਂ ਆਇਆ ਉਹਦੇ ਮੂੰਹ 'ਚੋਂ ਆ ਗਿਆ ਉਹ ਨਾਮ ਰੱਖ ਲਿਆ ਸੀ ਫਿਰ ਅਸੀਂ ਮੈਨੂੰ ਐਂ ਲੱਗਦਾ ਕਿ ਕਿਸੇ ਪ੍ਰੋਡਕਸ਼ਨ ਹਾਊਸ ਨੂੰ ਚਲਾਉਣ ਲਈ ਸਭ ਤੋਂ ਵੱਡੀ ਚੀਜ਼ ਹੁੰਦੀ ਆ ਟੀਮ ਉਹ ਜਿਹੜੀ ਟੀਮ ਕੰਮ ਕਰਦੀ ਆ ਉਹਦੇ ਪਿੱਛੇ ਕੋਈ ਇਹ ਨਹੀਂ ਕਿ ਜੇ ਮੈਂ ਐਕਟਰ ਹੈਗਾ ਤਾਂ ਮੈਂ ਮੇਰੇ ਸਿਰ 'ਤੇ ਸਾਰਾ ਕੁਛ ਹੋਊਗਾ ਮੈਂ ਸਿਰਫ ਸੈੱਟ 'ਤੇ ਹੀ ਜਾਂਦਾ ਔਰ ਆਪਣਾ ਜਿੰਨੀ ਵੀ ਟੀਮ ਹੈਗੀ ਆ ਆਪਣਾ ਪੰਗੂ ਗੈਵੀ ਜਾਂ ਵਰਿੰਦਰ ਜੀ ਨੇ ਫਿਲਮ ਡਾਇਰੈਕਟ ਕੀਤੀ ਆ ਫੁੱਲ ਮੂਨ 22-23 ਸਾਲ ਦਾ ਲੜਕਾ ਹੈਗਾ ਅਤੇ ਸਾਰੀ ਟੀਮ ਨਾਲ ਮਿਲ ਕੇ ਫਿਰ ਸਾਡਾ ਇੱਕ ਗਰੁੱਪ ਜਿਹਾ ਬਣ ਗਿਆ ਫਿਰ ਸਾਰਿਆਂ ਦਾ ਥੋਟ ਸੇਮ ਹੈਗਾ ਕਿ ਹਾਂ ਆਪਾਂ ਕੁਛ ਨਵੀਂ ਫਿਲਮ ਕਰਦੇ ਹਾਂ ਕੁਛ ਨਵਾਂ ਪੰਜਾਬੀ 'ਚ ਕਰਦੇ ਹਾਂ ਜਦੋਂ ਅਸੀਂ ਇਹ ਫਿਲਮ ਕਰ ਰਹੇ ਸੀ ਤਾਂ ਮੈਨੂੰ ਇਹ ਮੇਰਾ ਇੱਕ ਫਰੈਂਡ ਕਹਿੰਦਾ ਕਿ ਯਾਰ ਆਪਾਂ ਇਹਨੂੰ ਹਿੰਦੀ 'ਚ ਕਰੀਏ ਅਤੇ ਮੈਂ ਕਿਹਾ ਯਾਰ ਫਿਰ ਗੱਲ ਤਾਂ ਉੱਥੇ ਹੀ ਆ ਜੂਗੀ ਕਿ ਜੇ ਆਪਾਂ ਫਿਲਮ ਹਿੰਦੀ ਬਣਾਵਾਂਗੇ ਤਾਂ ਉਹ ਫਿਰ ਹਿੰਦੀ ਫਿਲਮ ਬਣੇ ਮੈਂ ਕਿਹਾ ਮੈਂ ਚਾਹੁੰਦਾ ਕਿ ਪੰਜਾਬੀ ਫਿਲਮ ਇਹਦੀ ਜਿਹੜੀ ਓਰਿਜਨਲ ਆਈਡੀ ਹੋਵੇ ਉਹ ਪੰਜਾਬੀ ਫਿਲਮ ਹੋਵੇ ਤਾਂ ਜੋ ਕਿਤੇ ਹੋਰ ਕੋਈ ਦੇਖੇ ਤਾਂ ਉਹਨੂੰ ਲੱਗੇ ਕਿ ਹਾਂ ਪੰਜਾਬ ਵਿੱਚ ਵੀ ਇੱਦਾਂ ਦੀਆਂ ਫਿਲਮਾਂ ਬਣਦੀਆਂ ਨੇ ਫਿਰ ਅਸੀਂ ਬਸ ਪ੍ਰੋਜੈਕਟ ਨਾਲ ਜੁੜ ਗਏ ਅਤੇ ਹੁਣ ਤੁਹਾਡੇ ਸਾਹਮਣੇ ਹੀ ਆ ਫਿਲਮ ਕੀ ਬਾਤ ਹੈ ਇੱਕ ਧੀਰਜ ਜੀ ਪੰਜਾਬੀ ਇੰਡਸਟਰੀ 'ਚ ਜੇ ਆਪਾਂ ਦੇਖੀਏ ਹੈ ਨਾ ਬਹੁਤ ਮਤਲਬ ਇਹ ਨੋਰਮਲੀ ਦੇਖਣ ਨੂੰ ਮਿਲਦਾ ਕਿ ਇੱਕ ਨਾ ਲੋਬੀ ਸਿਸਟਮ ਬਣਿਆ ਹੋਇਆ ਜੀ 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 ਕਿ ਗਿਣਵੇਂ ਚੁਣਵੇਂ ਆਰਟਿਸਟ ਨੇ ਅਤੇ ਉਹਨਾਂ ਦੇ ਕਰੈਕਟਰ ਆਲਰੇਡੀ ਸਪੈਸੀਫਿਕ ਹੁੰਦੇ ਆ ਕਿ ਜੇ ਆਹ ਫਿਲਮ 'ਚ ਆਹ ਕਰੈਕਟਰ ਅਤੇ ਇਹਦਾ ਇਹ ਕਰੂੰ ਇਹਦਾ ਇਹ ਕਰੂੰ ਇਹਦਾ ਇਹ ਕਰੂੰ ਮਤਲਬ ਕਿਸੇ ਨਵੇਂ ਆਰਟਿਸਟ ਨੂੰ ਮੌਕਾ ਬਹੁਤ ਘੱਟ ਦਿੱਤਾ ਜਾਂਦਾ ਜੀ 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 ਤੁਸੀਂ ਮੈਨੂੰ ਲੱਗਦਾ ਕਿ ਉਹ ਟੈਬੂ ਨੂੰ ਕਿਤੇ ਨਾ ਕਿਤੇ ਤੋੜ ਰਹੇ ਹੋ ਨਹੀਂ ਨਹੀਂ ਬਿਲਕੁਲ ਅਸੀਂ ਉਸ ਤੋਂ ਬਾਅਦ ਭੋਲੇ ਹੋਏ ਕੀਤੀ ਆ ਜਗਜੀਤ ਦੀ ਉਹਦੇ ਵਿੱਚ ਵੀ ਸਾਰੇ ਥੀਏਟਰ ਆਰਟਿਸਟ ਸੀ ਅਸੀਂ ਜਮ੍ਹਾਂ ਨਵੇਂ ਆਰਟਿਸਟ ਲਏ ਸਾਰੇ ਸਾਨੂੰ ਇਹ ਸੀ ਕਿ ਅਸੀਂ ਆਡੀਸ਼ਨ ਬਹੁਤ ਲੈਂਦੇ ਸੀ ਜਦੋਂ ਫੁੱਲ ਮੂਨ ਵੀ ਅਸੀਂ ਫਿਲਮ ਸ਼ੁਰੂ ਕਰਨੀ ਸੀ ਤਾਂ ਮੈਨੂੰ ਲੱਗਦਾ ਕਿ ਅਸੀਂ 125 ਦੇ ਕਰੀਬ ਸਟੋਰੀਆਂ ਸੁਣੀਆਂ ਸੀ ਮੈਨੂੰ ਇਹ ਸੀ ਕਿ ਪਹਿਲਾ ਪ੍ਰੋਜੈਕਟ ਮੈਂ ਜਿਹੜਾ ਵੀ ਕਰਾਂ ਕਿ ਜਿਹੜਾ ਮੇਰੇ ਪ੍ਰੋਡਕਸ਼ਨ ਹਾਊਸ ਦਾ ਨਾਮ ਆ ਇੰਪੋਸੀਬਲ ਫਿਲਮ ਸਟੂਡੀਓ ਤਾਂ ਮੈਂ ਆਪਦਾ ਪਹਿਲਾ ਪ੍ਰੋਡਕਟ ਉਹ ਕਹਾਂ ਕਿ ਜਿਹਨੂੰ ਲੱਗੇ ਕਿ ਹਾਂ ਇਹ ਇੱਦਾਂ ਦੀ ਪੰਜਾਬੀ ਫਿਲਮ ਨਹੀਂ ਆਈ ਤਾਂ ਸਾਡੀ ਕੋਸ਼ਿਸ਼ ਇਹੀ ਰਹਿੰਦੀ ਆ ਅਸੀਂ ਸਿਮਰਨ ਦੀ ਕਾਸਟ ਲਈ ਇਹ ਜਦੋਂ ਕਾਸਟ ਕਰਨਾ ਸੀ ਕਰੈਕਟਰ ਤੁਸੀਂ ਮੰਨਣਾ ਨਹੀਂ ਇਹਦੀ ਫੋਟੋ ਸਾਨੂੰ ਕਿਤੋਂ ਲੱਭੀ ਅਸੀਂ ਉਹਦਾ ਸਕਰੀਨਸ਼ੋਟ ਲੈ ਕੇ ਉੱਥੇ ਮੇਰਾ ਮਿੱਤਰ ਆ ਉਹਨੂੰ ਮੈਂ ਫੋਟੋ ਭੇਜ ਰਿਹਾ ਮੈਂ ਕਿਹਾ ਸਾਡਾ ਜਿਹੜਾ ਕਰੈਕਟਰ ਆ ਨਾ ਉਹ ਇੱਦਾਂ ਦਾ
ਉਹ ਕਹਿੰਦਾ ਮੈਂ ਇਸ ਕੁੜੀ ਨੂੰ ਜਾਣਦਾ। ਤੁਸੀਂ ਇਹ ਦੇਖੋ, ਔਰ ਜਿੰਨੀ ਵੀ ਅਸੀਂ ਫੁੱਲ ਮੂਨ ਦੀ ਵੀ ਜਿੰਨੀ ਕਾਸਟ ਹੈਗੀ ਆ ਸਾਰਿਆਂ ਦਾ ਆਡੀਸ਼ਨ ਲਿਆ। ਅਸੀਂ ਐਂ ਨਹੀਂ ਕਿ ਉਹ ਉਹਨੂੰ ਵੀ ਲੈ ਲਓ ਉਹਨੂੰ ਵੀ ਲੈ ਲਓ, ਨਹੀਂ ਸਾਨੂੰ ਉਹ ਕਰੈਕਟਰ ਚਾਹੀਦਾ ਸੀ। ਸੋ ਸਾਨੂੰ ਸਿਮਰਨ ਬੰਬੇ ਤੋਂ ਮਿਲਿਆ। ਉਹਦੇ ਤੋਂ ਬਾਅਦ ਵੀ 4 ਆਡੀਸ਼ਨ ਮੇਰੇ ਹੋਏ। ਹਾਂ, 4 ਆਡੀਸ਼ਨ ਹੋਏ ਸੀ, ਔਰ ਸਾਡੀ ਇਹੀ ਕੋਸ਼ਿਸ਼ ਰਹੂਗੀ ਕਿ ਵੱਧ ਤੋਂ ਵੱਧ ਟੈਲੈਂਟ ਨੂੰ ਮੌਕਾ ਮਿਲੇ। ਬਹੁਤ ਵਧੀਆ। ਇਹ ਸਾਡੀ ਪੰਜਾਬੀ ਇੰਡਸਟਰੀ ਲਈ ਵੀ ਇੱਕ ਪੋਜ਼ਿਟਿਵ ਗੱਲ ਹੈ ਕਿ ਜਿਹੜੇ ਆਰਟਿਸਟ ਨੇ, ਥੀਏਟਰ ਆਰਟਿਸਟ ਜਿਹੜੇ ਸਟਰਗਲ ਕਰ ਰਹੇ ਨੇ, ਜਿਨ੍ਹਾਂ ਨੂੰ ਮੌਕਾ ਨਹੀਂ ਮਿਲਦਾ, ਹੈ ਨਾ, ਕਿ ਉਹਨਾਂ ਲਈ ਵੀ ਪੋਜ਼ਿਟਿਵ ਚੀਜ਼ ਹੈ ਕਿ ਉਹਨਾਂ ਨੂੰ ਇੱਕ ਪਲੈਟਫਾਰਮ ਮਿਲੂਗਾ। ਨਹੀਂ, ਹੁਣ ਬਹੁਤ ਚੀਜ਼ਾਂ ਚੇਂਜ ਹੋ ਗਈਆਂ। ਮੈਨੂੰ ਐਂ ਲੱਗਦਾ ਕਿ ਹੁਣ ਐਕਟਰਸ ਦਾ ਦੌਰ ਆ ਗਿਆ, ਹੁਣ ਐਕਟਰਸ ਤੋਂ ਬਿਨਾਂ ਤੁਸੀਂ ਮੈਚ ਨਹੀਂ ਖੇਡ ਸਕਦੇ, ਮੈਨੂੰ ਲੱਗਦਾ। ਬਿਲਕੁਲ ਸਹੀ ਜੀ, ਅਤੇ ਬਹੁਤ ਸੋਹਣੇ ਜਵਾਬ ਸੀਗੇ। ਬਟ ਹੁਣ ਮੈਂ ਚਾਹੁੰਦੀ ਹਾਂ ਕਿ ਮੈਂ ਤੁਹਾਨੂੰ ਸੋਹਣੇ ਜਿਹੇ ਜਵਾਬ ਦੇ ਨਾਲ ਨਾਲ ਪੁਆਇੰਟਸ ਵੀ ਦੱਸ ਦੇਵਾਂ। ਧੀਰਜ ਜੀ, ਸ਼ਾਨਦਾਰ 5 ਪੁਆਇੰਟ। ਵਾਹ, ਤਾਲੀਆਂ। ਵਾਹ। ਸਿਮਰਨ ਜੀ, 25 ਪੁਆਇੰਟਸ। ਵੈਰੀ ਗੁੱਡ। ਬਸ ਬਸ, ਤੇ ਇਹ ਕਹਿ ਰਹੀ ਸੀ ਕਿ ਮੈਨੂੰ ਪਤਾ ਨਹੀਂ। ਹਾਂ, ਦੇਖ ਲਓ, ਦੇਖ ਲਓ ਕਿੰਨਾ ਗੁੰਮਰਾਹ ਕਰ ਰਹੇ ਹੋ। ਗੁੰਮਰਾਹ ਕਰ ਰਹੇ। ਯੈਸ, ਹੁਣ ਪਤਾ ਲੱਗ ਰਿਹਾ ਸੀ ਕਿ ਕੀ ਹੋ ਤੁਸੀਂ। ਵੈਰੀ ਗੁੱਡ। ਤੇ ਹੁਣ ਆਪਾਂ ਵੱਧਦੇ ਹਾਂ ਅਗਲੇ ਰਾਊਂਡ ਵੱਲ, ਜਿਹਦਾ ਨਾਮ ਹੈ ਬੋਨਸ ਰਾਊਂਡ। ਅੱਛਾ ਜੀ, ਬੋਨਸ ਰਾਊਂਡ ਦੇ ਵਿੱਚ ਹੈ ਇੱਕ ਟਾਸਕ। ਇਹ ਟਾਸਕ ਕੰਪਲੀਟ ਕਰਨ ਤੇ ਤੁਹਾਨੂੰ ਮਿਲਣਗੇ ਸਿੱਧੇ 30 ਪੁਆਇੰਟਸ। ਤੇ ਇਸ ਟਾਸਕ ਨੂੰ ਕੰਪਲੀਟ ਕਰਨ ਲਈ ਤੁਹਾਨੂੰ 30 ਸੈਕਿੰਡ ਦਾ ਟਾਈਮ ਮਿਲੂਗਾ। ਠੀਕ ਹੈ ਜੀ। ਤੇ ਟਾਸਕ ਇਹ ਹੈ ਕਿ ਤੁਸੀਂ ਕਿਸੇ ਨੂੰ ਵੀ, ਫਰੈਂਡ ਨੂੰ ਜਾਂ ਫੈਮਿਲੀ ਮੈਂਬਰ ਤੋਂ ਫੋਨ ਕਰਕੇ ਉਹਨਾਂ ਦੇ ਮੂੰਹੋਂ ਟਾਈਮ ਟਾਈਮ ਦੀ ਗੱਲ ਬੁਲਵਾਉਣਾ ਹੈ। ਜਿਹੜਾ ਪਹਿਲਾਂ ਬੁਲਵਾਏਗਾ ਉਹਨੂੰ ਹੀ 30 ਪੁਆਇੰਟਸ ਮਿਲਣਗੇ। ਤੇ ਤੁਹਾਡਾ ਟਾਈਮ ਸ਼ੁਰੂ ਹੁੰਦਾ ਹੈ ਨਾਓ। ਟਾਈਮ ਕੀ ਬੁਲਵਾਉਣਾ? ਟਾਈਮ ਟਾਈਮ ਦੀ ਗੱਲ, ਸਾਡੇ ਸ਼ੋ ਦਾ ਨਾਮ। ਫੋਨ ਕਰਨਾ? ਹਾਂਜੀ। ਪੰਗੂਆ ਕਿਵੇਂ ਆ? ਆ ਯਾਰ, ਬੋਲੀ ਯਾਰ, ਟਾਈਮ ਟਾਈਮ ਦੀ ਗੱਲ, ਦੇਖ ਲਾ, ਟਾਈਮ ਟਾਈਮ ਦੀ ਗੱਲ ਆ। ਕਦੇ ਆਪਾਂ ਐਕਟਰ ਹੁੰਦੇ ਸੀ, ਹੈ ਨਾ, ਤੇ ਅੱਜ ਆਪਾਂ ਕਿੱਥੇ ਪਹੁੰਚ ਗਏ, ਹੈ ਨਾ। ਟਾਈਮ ਟਾਈਮ ਦੀ ਗੱਲ, ਆਪਾਂ ਪ੍ਰੋਡਿਊਸਰ ਬਣ ਗਏ। ਟਾਈਮ ਟਾਈਮ ਦੀ ਗੱਲ, ਆਪਾਂ ਪ੍ਰੋਡਕਟਰ ਬਣ ਗਏ। ਟਾਈਮ ਟਾਈਮ ਦੀ ਗੱਲ ਆ, ਦੇਖ ਲਾ ਨਾ, ਤੂੰ ਪ੍ਰੋਡਿਊਸਰ ਬਣ ਗਿਆ ਟਾਈਮ, ਹੈ ਨਾ। ਟਾਈਮ ਟਾਈਮ ਦੀ ਗੱਲ, ਹਾਂ, ਦੇਖ ਲਓ, ਟਾਈਮ ਟਾਈਮ ਦੀ ਗੱਲ ਆ, ਹੈ ਨਾ। ਤੁਹਾਡਾ ਨਾਮ ਵੀ ਦੇਖ ਲੋ ਬੁਲਵਾਇਆ। ਵੈਰੀ ਗੁੱਡ। ਤੇ ਤੁਸੀਂ ਟਾਈਮ ਤੋਂ ਲੇਟ ਹੋ ਗਏ ਸੀ। ਹਾਂ, ਤੁਸੀਂ ਮੈਨੂੰ ਡੀਕਦੇ ਰਹਿਣਾ। ਹਾਂ, ਤੁਸੀਂ ਵੇਟ ਨਹੀਂ ਕਰਨੀ, ਚੱਕੀ ਚੱਲੋ ਫੱਟੇ। ਓਹੋ, ਕੋਈ ਚੱਕਰ ਨਹੀਂ। ਤੇ ਹੁਣ ਵਾਰੀ ਹੈ ਪੋਲੀਵੁੱਡ ਰਾਊਂਡ ਦੀ। ਇਹਦੇ 'ਚ ਵੀ ਤੁਹਾਨੂੰ 8 ਸਵਾਲ ਪੁੱਛੇ ਜਾਣਗੇ, ਪਰ ਇਹਦੇ 'ਚ ਹਰ ਸਹੀ ਜਵਾਬ 'ਤੇ ਸਿੱਧਾ 10 ਪੁਆਇੰਟਸ ਮਿਲਣਗੇ। ਠੀਕ ਹੈ ਜੀ, ਇੱਥੇ ਮਾਰ ਚੱਲ ਵੱਡਾ ਹੋ ਜਾਂਦਾ ਹੈ। ਫੇਰ ਗਈ ਇਹਦੇ 'ਚ। ਨਹੀਂ ਨਹੀਂ, ਪਹਿਲਾਂ ਨਹੀਂ ਹੌਸਲਾ ਹਾਰਨਾ ਤੁਸੀਂ। ਐਵੇਂ ਮੈਨੂੰ ਕੀ ਤਾਂ ਕੁਝ ਪਤਾ ਹੀ ਨਾ ਹੋਵੇ ਬਾਲੀਵੁੱਡ ਬਾਰੇ। ਉਹ ਇਹ ਜਿਵੇਂ ਪਹਿਲਾਂ ਹੋਏ, ਪਹਿਲਾਂ ਜਿਵੇਂ ਜਵਾਬ ਪਤਾ ਹੈ ਬਾਲੀਵੁੱਡ ਬਾਰੇ। ਸ਼ੁਰੂ ਕਰੀਏ? ਜੀ ਜੀ, ਚਲੋ। ਇਹ ਰਿਹਾ ਤੁਹਾਡਾ ਪਹਿਲਾ ਸਵਾਲ। ਗੁਰਦਾਸ ਮਾਨ ਜੀ ਇਹਨਾਂ ਵਿੱਚੋਂ ਕਿਹੜੇ ਰਿਐਲਿਟੀ ਸ਼ੋਅ ਦੇ ਜੱਜ ਰਹਿ ਚੁੱਕੇ ਨੇ? ਤੁਹਾਡੇ ਆਪਸ਼ਨਸ ਨੇ, ਤੁਹਾਡੇ ਆਪਸ਼ਨਸ ਨੇ ਇੰਡੀਆ ਬੈਸਟ ਡਰਾਮੇਬਾਜ਼, ਸਾਰੇਗਾਮਾਪਾ ਜਾਂ ਇੰਡੀਅਨ ਆਈਡਲ। ਹਾਂਜੀ, ਸਾਰੇਗਾਮਾਪਾ। ਬਿਲਕੁਲ ਸਹੀ ਜਵਾਬ, ਵੈਰੀ ਗੁੱਡ, 10 ਪੁਆਇੰਟਸ। ਚਲੋ ਹੁਣ ਪੁਆਇੰਟ ਗਿਣੀ। ਗੈਸ ਹੀ ਕੀਤਾ ਤੁਸੀਂ। ਨਹੀਂ, ਹਾਂ, ਚਲੋ, ਉਹਨਾਂ ਦੇ ਚਿਹਰੇ ਤੋਂ ਪਤਾ ਲੱਗ ਗਿਆ ਸੀ। ਤੇ ਇਹ ਰਿਹਾ ਤੁਹਾਡਾ ਅਗਲਾ ਸਵਾਲ। ਇਹਨਾਂ ਵਿੱਚੋਂ ਕਿਹੜੀ ਮੂਵੀ ਦੇ ਵਿੱਚ ਸੋਨਮ ਬਾਜਵਾ ਨਹੀਂ ਸੀ? ਤੇ ਤੁਹਾਡੇ ਆਪਸ਼ਨਸ ਨੇ ਜਿੰਦ ਮਾਹੀ, ਛੜਾ ਜਾਂ ਆਟੇ ਦੀ ਚਿੜੀ। ਆਟੇ ਦੀ ਚਿੜੀ। ਬਿਲਕੁਲ ਸਹੀ ਜਵਾਬ, 10 ਪੁਆਇੰਟਸ। ਨਹੀਂ, ਡੀਲ ਹੋਈ ਵੀ ਆਪਣੀ, ਮੈਨੂੰ ਯਾਦ ਆ। ਕੋਈ ਨਾ, ਤੁਸੀਂ ਬਜ਼ਰ ਤਾਂ ਦੱਬੋ, ਕੀ ਪਤਾ ਉਹ ਗਲਤ ਜਵਾਬ। ਕੀ ਪਤਾ, ਹਾਂ, ਦੋ ਕੋਈ ਚੱਕਰ ਨਹੀਂ, ਇਹ ਵੀ ਹੋ ਸਕਦਾ ਹੈ। ਚਲੋ ਅਗਲਾ ਸਵਾਲ ਮੈਂ ਤੁਹਾਨੂੰ ਪੁੱਛਦੀ ਹਾਂ, ਤੁਹਾਡੀਆਂ ਅੱਖਾਂ 'ਚ ਅੱਖਾਂ ਪਾ ਕੇ। ਯੈਸ, ਸਰਗੁਣ ਮਹਿਤਾ ਤੇ ਜਿੰਮੀ ਸ਼ੇਰਗਿੱਲ ਸਟਾਰਰ ਮੂਵੀ ਦਾ ਕੀ ਨਾਮ ਹੈ? ਤੁਹਾਡੇ ਆਪਸ਼ਨਸ ਨੇ ਚੱਲੇ, ਦਾਣਾ ਪਾਣੀ ਜਾਂ ਜਿੰਦੂਆ। ਜਿੰਦੂਆ। ਬਿਲਕੁਲ ਸਹੀ ਜਵਾਬ, ਤੇ 10 ਪੁਆਇੰਟਸ ਹੋਰ ਲੈ ਕੇ ਜਾਂਦੇ। ਯੈਸ, ਚਲ ਅਗਲਾ ਸਵਾਲ। ਪਰਮੀਸ਼ ਵਰਮਾ ਦੀ ਡੈਬਿਊ ਮੂਵੀ ਦਾ ਕੀ ਨਾਮ ਹੈ? ਰੌਕੀ ਮੈਂਟਲ।
ਜਿਵੇਂ ਕਿ ਪਤਾ ਨਹੀਂ ਕਿੰਨੇ ਔਖੇ ਸਵਾਲ ਤੁਸੀਂ ਪੁੱਛੀ ਜਾਂਦੇ ਹਾਂ ਦੇਖੋ ਹਾਂ ਦੇਖੋ ਕਿੰਨਾ ਔਖਾ ਸਵਾਲ ਹੈ ਕਿੰਨਾ ਔਖਾ ਸੀ ਨਾ ਕਿੰਨਾ ਸੋਚ ਸਮਝ ਕੇ ਤੁਸੀਂ ਆਏ ਵਜ਼ਨ ਡੱਬੇ ਚਲੋ ਚਲੋ ਵੈਰੀ ਗੁੱਡ 10 ਪੁਆਇੰਟਸ ਹੋਰ ਲੈ ਕੇ ਜਾ ਚੁੱਕੇ ਨੇ ਤੇ ਏਰੀਆ 5th ਸਵਾਲ ਫੇਰ ਤੋਂ ਸਕਰੀਨ ਤੇ ਇੱਥੇ ਸਕਰੀਨ ਤੇ ਤੁਹਾਨੂੰ ਇੱਕ ਅਲਫਾਬੈਟ ਦਿਖਾਇਆ ਜਾਊਗਾ ਹੁਣ ਤੂੰ ਪਹਿਲਾਂ ਵਜ਼ਨ ਤੁਸੀਂ ਉਸ ਅਲਫਾਬੈਟ ਤੋਂ ਸ਼ੁਰੂ ਹੋਣ ਵਾਲੀਆਂ 5 ਫਿਲਮਾਂ ਦੱਸਣੀਆਂ ਨੇ ਬਾਲੀਵੁੱਡ ਪੋਲੀਵੁੱਡ ਕੋਈ ਵੀ ਹੋ ਸਕਦੀਆਂ ਨੇ ਠੀਕ ਹੈ ਜੀ ਤੇ ਇਹ ਰਿਹਾ ਤੁਹਾਡਾ ਅਲਫਾਬੈਟ ਸੋਚਣੇ ਨਹੀਂ ਹੈਗੇ ਬਜ਼ਰ ਦੱਬਣਾ ਬਜ਼ਰ ਤਾਂ ਦੱਬਦੀ ਹੈ ਹਾਂਜੀ ਹਾਂਜੀ ਗੋਲਮਾਲ ਹਾਂਜੀ ਐਂ ਆਉਂਦਾ ਵੀ ਨਹੀਂ ਹੁੰਦਾ ਦਿਮਾਗ 'ਚ ਨਾ ਗੋਲਮਾਲ ਪੰਜਾਬੀ ਵੀ ਬਹੁਤ ਨੇ ਗੋਲ ਗੱਪੇ ਕੀ ਆ ਉਹ ਸੀ ਗੋਲ ਗੱਪੇ ਵੀ ਆਈ ਆ ਨਾ ਹਾਂ ਗੋਲ ਗੱਪੇ ਅਤੇ ਆਪਣਾ ਪੰਜਾਬੀ ਤਾਂ ਬਹੁਤ ਨੇ ਗੁਮਰਾਹ ਅਤੇ ਗੁਮਰਾਹ ਉਹਦੀ ਆਈ ਆ OTT 'ਤੇ ਫਿਲਮ ਠੀਕ ਹੈ ਹਿੰਦੀ ਫਿਲਮ ਕਿੰਨੀਆਂ ਹੋ ਗਈਆਂ ਦੋ ਹੋਰ ਹਾਂ ਹਾਂ ਦੋ ਹੋਰ ਅੱਛਾ 30 ਸੈਕਿੰਡ ਦੱਸਣੇ ਸੀ ਹਾਂਜੀ ਅੱਛਾ ਹੋਰ ਕਿਹੜੀ ਆਈ ਹੈ ਬੋਲੋ ਚਲੋ ਤੁਸੀਂ ਬੋਲੋ ਗੁੰਡੇ ਗੁੰਡੇ ਹਾਂ ਤੇ 10 ਲਾ ਹੁਣ 4 30 ਤੈਨੂੰ ਹੋਰ ਸੈਕਿੰਡ ਦੇ ਦਿੰਦੇ ਆ ਹਾਂ ਇਹਦੀ ਸ਼ੁਰੂ ਕਰ ਦਿਓ ਨਾ ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ ਤੇ ਇਸੇ ਦੇ ਨਾਲ ਹੀ ਇਹ ਪੁਆਇੰਟ ਕਿਸੇ ਨੂੰ ਵੀ ਨਹੀਂ ਮਿਲਣਗੇ ਓਕੇ ਅਗਲਾ ਸਵਾਲ ਸਿੱਧੂ ਮੂਸੇਵਾਲੇ ਦੇ ਲੇਟੈਸਟ ਸੌਂਗ ਵਾਚ ਆਊਟ ਦੇ ਵਿੱਚ ਕਿਸ ਆਰਟਿਸਟ ਨੇ ਫੀਚਰ ਕੀਤਾ ਹੈ ਸੁਣਿਆ ਤੁਸੀਂ ਲੇਟੈਸਟ ਸੌਂਗ ਵਾਚ ਆਊਟ ਸੁਣਿਆ ਹੈ ਹਾਂਜੀ ਤੇ ਤੁਹਾਡੇ ਆਪਸ਼ਨਸ ਨੇ ਪ੍ਰੋਫੈਸੀ ਬਿਗ ਬਰਡ ਜਾਂ ਸ਼ੂਟਰ ਕਾਲੋ ਸ਼ੂਟਰ ਕਾਲੋ ਹੈ ਜੇ ਤੁਸੀਂ ਪ੍ਰੋਫੈਸੀ ਕਹਿੰਦੇ ਨਾ ਨਹੀਂ ਮੈਂ ਗਾਣਾ ਸੁਣਿਆ ਮੈਂ ਆਡੀਓ ਸੁਣੀ ਆ ਤੇ ਮੈਨੂੰ ਕਹਿ ਲੈਣ ਦਿੰਦੇ ਫਿਰ ਮੈਂ ਆਡੀਓ ਸੁਣੀ ਆ ਜੇ ਤੁਸੀਂ ਪ੍ਰੋਫੈਸੀ ਕਹਿੰਦੇ ਤਾਂ ਗਲਤ ਹੁੰਦੇ ਕਿਉਂਕਿ ਸਹੀ ਜਵਾਬ ਹੈ ਵੈਰੀ ਗੁੱਡ ਕੀ ਬਾਤ 10 ਪੁਆਇੰਟਸ ਲੈ ਗਏ ਅਗਲਾ ਸਵਾਲ ਬਹੁਤ ਅੱਗੇ ਚਲੇ ਗਏ ਤੇ ਕੋਈ ਨਾ ਹਲੇ ਲਾਸਟ ਰਾਊਂਡ ਵੀ ਬਾਕੀ ਹਾਂ ਹਾਂ ਕੋਈ ਨਾ ਲਾਸਟ ਰਾਊਂਡ ਤੂੰ ਜਿੱਤੀ ਬਾਕੀ ਤੁਹਾਡੀ ਡੀਲ ਤਾਂ ਹੋਈ ਹੋਈ ਹੈ ਹਾਂ ਉਹਨੂੰ ਕੋਈ ਚੱਕਰ ਹੀ ਨਹੀਂ ਅਗਲਾ ਸਵਾਲ ਸਤਿੰਦਰ ਸਰਤਾਜ ਦਾ ਜਲਸਾ ਸੌਂਗ ਕਿਹੜੀ ਮੂਵੀ 'ਚ ਅਡਾਪਟ ਕੀਤਾ ਗਿਆ ਅਕਸ਼ੇ ਕੁਮਾਰ ਦੀ ਆਪਸ਼ਨ ਦੱਸ ਦਿੰਦੇ ਹਾਂ ਆਪਸ਼ਨ ਦੱਸ ਦ ਰੇਲਵੇ ਮੈਨ ਮਿਸ਼ਨ ਰਾਣੀਗੰਜ ਜਾਂ ਐਨੀਵਨ ਮਿਸ਼ਨ ਬਿਲਕੁਲ ਸਹੀ ਜਵਾਬ ਮੈਨੂੰ ਆਪਸ਼ਨ ਤੋਂ ਪਹਿਲੇ ਵੀ ਪਤਾ ਸੀ ਯਾਰ ਦੱਬਿਆ ਤਾਂ ਨਹੀਂ ਦੁੱਪਾ ਬਟਨ ਨੱਪੋ ਯਾਰ ਆਲਰੇਡੀ ਬਜ਼ਰ ਦੱਬਤਾ ਨਾ ਅੱਛਾ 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 ਸਰਤਾਜ ਦੇ ਤੋਂ ਗਾਣੇ ਤੋਂ ਹੀ ਮੈਂ ਸ਼ੁਰੂ ਜਿਹਾ ਹੋ ਗਿਆ ਸੀ ਵੀ ਮਾਹੌਲ ਜਿਹਾ ਬਣ ਗਿਆ ਵੀ ਇਹ ਜੋ ਕੁਝ ਹੋ ਸਕਦਾ ਤੇ ਵੈਰੀ ਗੁੱਡ 10 ਪੁਆਇੰਟਸ ਹੋਰ ਮਿਲਦੇ ਨੇ ਤੁਹਾਨੂੰ ਤੇ ਹੁਣ ਇਸ ਰਾਊਂਡ ਦਾ ਅਖੀਰਲਾ ਸਵਾਲ ਫੇਰ ਤੋਂ ਸਕਰੀਨ ਤੇ ਹੋਏਗਾ ਇੱਥੇ ਤੁਹਾਨੂੰ ਇੱਕ ਆਰਟਿਸਟ ਦੀ ਫੋਟੋ ਦਿਖਾਈ ਜਾਏਗੀ ਤੇ ਤੁਸੀਂ ਉਸ ਆਰਟਿਸਟ ਦੀਆਂ 5 ਫਿਲਮਾਂ ਦੱਸਣੀਆਂ ਨੇ ਓਕੇ ਠੀਕ ਹੈ ਜੀ ਤੇ ਉਹਦੇ ਲਈ ਵੀ ਤੁਹਾਨੂੰ 30 ਸੈਕਿੰਡ ਦਾ ਟਾਈਮ ਮਿਲੇਗਾ ਤੇ ਤੁਹਾਡਾ ਉਹ ਆਰਟਿਸਟ ਨੇ ਹਾਂਜੀ ਦੂਸਰਾ ਇੰਨੀਆਂ ਫਿਲਮਾਂ ਨੇ ਦਾਣਾ ਪਾਣੀ ਜਿੰਦੂਆ ਅਤੇ ਜਿਹੜੀ ਪਹਿਲੀ ਫਿਲਮ ਹੈਗੀ ਸੀ ਨੀਰੂ ਬਾਜਵਾ ਪੰਜਾਬੀ ਦੱਸਣੀ ਨੇ ਹਾਂ ਹਾਂ ਕੋਈ ਵੀ ਅੱਛਾ ਦਾਣਾ ਪਾਣੀ ਜਿੰਦੂਆ ਉਮਰਾਂ 'ਚ ਕੀ ਰੱਖਿਆ ਅਤੇ ਆਪਣਾ ਹੋਰ ਕਿਹੜੀ ਸੀ ਤੇਰਾ ਕੀ ਸੀ ਤੇਰਾ ਮੇਰਾ ਤੇਰਾ ਸਹੀ ਹੈ ਸਹੀ ਹੈ ਤੇਰਾ ਮੇਰਾ ਕੀ ਰਿਸ਼ਤਾ ਬਿਲਕੁਲ ਸਹੀ ਹਾਂ ਅਤੇ ਔਰ ਮੇਲ ਕਰਾ ਦੇ ਰੱਬਾ ਬਿਲਕੁਲ ਸਹੀ ਜਵਾਬ ਯੈਸ ਤੇ ਮੇਰੇ ਫੇਵਰੇਟ 1 ਸੈਕਿੰਡ ਰਹਿੰਦੇ ਰਹਿੰਦੇ ਓ ਵਾਹ ਸਾਰੇ ਸਹੀ ਦੱਸਦੇ ਤੇ ਇਸੇ ਦੇ ਨਾਲ ਹੀ 10 ਪੁਆਇੰਟਸ ਤੁਸੀਂ ਸਿੱਧਾ ਲੈ ਕੇ ਜਾ ਚੁੱਕੇ ਹੋ ਵੈਰੀ ਗੁੱਡ ਥੈਂਕ ਯੂ ਤੇ ਹੁਣ ਵਾਰੀ ਆਉਂਦੀ ਹੈ ਸਾਡੇ ਲਾਸਟ ਰਾਊਂਡ ਦੀ ਉਸ ਤੋਂ ਪਹਿਲਾਂ ਪੁਆਇੰਟਸ ਮੈਂ ਲਾਸਟ ਤੇ ਦੱਸ ਦਾਂ ਲਾਸਟ ਤੇ ਦੱਸਿਓ ਹੁਣ ਹਨਾ ਹੁਣ ਆਈਡੀਆ ਤੇ ਹੋ ਹੀ ਗਿਆ ਪੁਆਇੰਟਸ ਦਾ ਆਈਡੀਆ ਹੋ ਹੀ ਗਿਆ ਆਈਡੀਆ ਹੋ ਹੀ ਗਿਆ ਆਈਡੀਆ ਹੋ ਹੀ ਗਿਆ ਕਹਿੰਦੇ ਦੱਸਣੇ ਕੀ ਚਲੋ ਲਾਸਟ ਤੇ ਬਾਜ਼ੀ ਮਾਰੀ ਜਾ ਸਕਦੀ ਹੈ ਹਾਂ ਖੁੱਲਾ ਮੌਕਾ ਹੈ ਤੁਹਾਡੇ ਕੋਲ ਖੁੱਲਾ ਤੇ ਹੁਣ ਸੋਚਣਾ ਨਹੀਂ ਤੁਸੀਂ ਠਾਹੇ ਨੇ ਬਜ਼ਰ ਦੱਬ ਦਿਓ ਹਾਂ ਬਸ ਚਾਹ ਟੁੱਟ ਜੇ ਕੋਈ ਟੈਨਸ਼ਨ ਨਹੀਂ ਆਈ ਆ ਦੇਖੋ ਕਿੰਨਾ ਆਰਾਮ ਨਾਲ ਵੱਜਦਾ ਹੈ ਬਜ਼ਰ ਚੱਲ ਇਹ ਰਿਹਾ ਤੁਹਾਡਾ ਹੁਣ ਲਾਸਟ ਜੈਕਪੋਟ ਰਾਊਂਡ ਇਹਦੇ 'ਚ ਤੁਹਾਨੂੰ 4 ਸਵਾਲ ਪੁੱਛੇ ਜਾਣਗੇ ਤੇ ਹਰ ਸਹੀ ਜਵਾਬ ਲਈ ਤੁਹਾਨੂੰ 20 ਪੁਆਇੰਟਸ ਮਿਲਣਗੇ ਓਕੇ ਸਿੱਧਾ 80 ਪੁਆਇੰਟਸ ਦਾ ਇਹ ਰਾਊਂਡ ਹੈ ਆਰਾਮ ਨਾਲ ਪਾਰੀ ਖੇਡ ਸਕਦੇ ਹੋ ਤੁਸੀਂ ਚਲੋ ਠੀਕ ਹੈ ਜੀ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਪਰਸਨੈਲਿਟੀ ਦੀ ਆਡੀਓ ਸੁਣਾਈ ਜਾਏਗੀ ਤੁਸੀਂ ਉਹ ਗੈਸ ਕਰਨਾ ਕਿ ਕਿਹਦੀ ਆਵਾਜ਼ ਹੈ ਅਤੇ ਇਹਦਾ ਜਵਾਬ ਦੇਣ ਲਈ ਵੀ ਤੁਹਾਨੂੰ 30 ਸੈਕਿੰਡ ਦਾ ਟਾਈਮ ਮਿਲੇਗਾ ਅਤੇ ਉਹ ਆਡੀਓ ਹੈ
हाँ जोड़ी तेरी मेरी ओ जिमे कोका कोला नाल सोफिया दारूनी। दिलजीत बिल्कुल सही जवाब, वेरी गुड, 20 पॉइंट्स। टाइमर भी नहीं शुरू होने तब वेरी गुड। ते हुण आ रहा ना वधिया कॉन्फिडेंस भी हुण फारी पट सकते हो। ये रहा थोड़ा अगला सवाल फिर तो स्क्रीन पर। इतने तुम्हें एक सोंग का स्क्रीनशॉट दिखाया जाएगा तो तुम वो सोंग गैस करना कि केड़ा सोंग है। ओके ठीक है जी, 30 सैकेंड का टाइम मिलेगा, छेती छेती बजे तक जो थोड़ा वो स्क्रीनशॉट है। हाँ जी, तीन पैग ला के बल्कि बिल्कुल सही जवाब। गाना सुनया 20 पॉइंट्स। यस तो तुसी सुने हो गाना सुनया, मैं वीडियो नहीं देखी, वीडियो नहीं देखी। चलो कोई गल नहीं, दो मौके और भी नहीं हले। यस ते हुण एक मूवी दा नाम तुम उल्ट पुल्ट करके दिखाया जाऊगा तो तुसी वो मूवी गेस करनी है की है। डन। सही जवाब। ते वो मूवी है बजर तो अपना पहला सोचना नहीं हैगा। बजर दब टाइमर शुरू हो चुका तुम्हारा। हाँ जी यार अनमोले गलत जवाब है, है? तुसी ट्राई करना चाहोगे जब भी। हाँ जी ए, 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 ए। यार टाइम पूरा हो गया। की नाम है अंबरसरिया। अंबरसरिया हैं? अंबरसरिया के अच्छा हाँ अंबरसरिया। ओके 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 दिलजीत विरुद्ध फिल्म अंबरसरिया ना। हाँ जी तो इसे तो नाली ये पॉइंट्स किसे नहीं मिलेंगे, किसे नहीं मिलेंगे ये होन ठीक है ये नुचर नहीं नहीं चलो पॉइंट फेयरली खेलना आपा। यस अपने हक दा। यस पॉइंट जेडे फाइनल ने वो दसन तो पहला मैं तुहानू दोहानू रिक्वेस्ट करूंगी कि तुसी मेरे को ला लो। चलो जे तू करार देना ते साडे अज दे शो दे जो विनर ने मैं दस्ता तुसी दस्तो ते साडे अज दे शो दे विनर ने विद 125 पॉइंट्स धीरज कुमार जी। वेरी गुड, थैंक यू सो मच। थैंक यू जी, थैंक यू। ते सिमरन जी तुहानू मिले ने 65 पॉइंट्स। 65 हां धीरज जी विनर स्पीच हो जे, किवें दा लग्या खेल के? नहीं बहुत वधिया लग्या मैनू, अज पता लग्या भी मैनू थोड़ा बहुत कुछ आउंदा, नहीं तो मैनू तो जमा ही नहीं। मैं पहले ही आया सी भी जब तुसीं कहिंदे सी कि बॉलीवुड दा कुछ पुछांगे क्योंकि मैं तो जमा ही टच नहीं लैंदा, पर फिर भी चलो। बट माया यानी कि साडी सिमरन बहुत अच्छा इन्हें फुल मून च करैक्टर कीता ते अज बहुत अच्छा क्योंकि औखे जवाब मिलना तो इन्हें दिते आ। हाँ जिथे मैं तो सौखे सौखे जवाब हैगे सी मेरे कोल, सौखे नहीं आए मैनू औखे जवाब। तुहानू किवें लग्या खेल के? फन, बहुत मजा आया, बहुत अमेजिंग। टाइम दी गल आ, देख लो टाइम दी गल आ, शुरू तो मैं कितना पीछे चल रहा सी, बाद च मैं जीत गया, देखो टाइम दी। ते हुण जिदे करके सारी जंग हो रही सी, लड़ाया जा रहा सी तुहानू आपस जी, ओ मैं चीज तुहाडे सामने पेश करदा। हां ओ ते मैनू दे दो। हां हां ए मैनू दे दो, ओ रख लेंगे। ते ए रिया जी तुहाडा, आ लो जी ए रिया तुहाडा मेरे वल्लों हैंपर गिफ्ट। आनंद लो ते सानू दस्यो जरूर तुहानू फिल्म किवें दी लगी क्योंकि असीं एक वक्री जी कोशिश कीती है, पंजाबी फिल्म एक वक्रे जे टॉपिक ते बनाउण दी साडी टीम ने कोशिश कीती, सो सारे जने सपोर्ट करियो, थैंक यू। ते प्लीज फिल्म नू वेखियो, जिन्हें जिन्हें नहीं वेखी प्लीज़ वेखियो, बहुत वधिया फिल्म है, बहुत मेहनत की असी सारिया ने, ते प्रॉमिस है मेरा तुहानू बहुत बहुत वधिया लगेगी फिल्म। थैंक यू। ते इन्हां दे प्रॉमिस नू ध्यान विच रखते हुए जाके देखो चौपाल ऐप ते फुल मून। फुल मून, थैंक यू। ते आपां मिलदे आ अगले शुक्रवार शामी 5 बजे सिर्फ पिटारा टीवी ते।